द इफैक्ट अज तुहाडा स्वागत है जी। मैं सुखविंदर कोटली। अज साडे नाल जुड़े ने भैन बलजीत जी, डेरे सच्चे सौदे नाल पिछले काफ़ी समय तो जुड़े हुए हैं। जानते हैं उन्होंने जवानी डेरे सच्चे सौदे बारे किस तरह के उन्होंने विचार ने। भैने सत श्री अकाल। दान सब तेरे असर जी। बलजीत करो जी। भैने डेरे नाल सच्चे सौदे नाल कद तो जुड़े हुए हो तुसीं? सानू हो गए 25 साल जुड़िया नूं। 25 साल। हाँ जी। किस तरह का माहौल है डेरे सच्चे सौदे का? डेरे बहुत वधिया माहौल है जी। बाकी जदों आपां जाने आपां नूं जाके पता लगदा है जी, बहुत वधिया ही, घर नालों भी ज़्यादा वधिया सेफ है इत्थे, बंदा बहुत वधिया ही। गुरु जी की उपदेश दिंदे ने उत्थे? गुरु जी तो एवें उपदेश दिंदे ने भी ना किसी का माड़ा करो ना माड़ा सोचो। जे आपां किसी बारे माड़ा सोचांगे तां आपदा उदों पहलां हो जांदा जी। हाँ जी। मानवता भलाई दे काम कोई करवाए जांदे ने डेरे वल्लों? हाँ जी, 100 ਦੇ 100% सारे वधिया ही। जो काम उत्थे गुरु जी का सिखाया होया है सारा सही होऊगा जी। बाकी जाके की काम करवाए जांदे ने गुरु जी वल्लों उत्थे? गुरु जी ਵੱਲੋਂ ਜਿਵੇਂ ਜੋ ਕੋਈ ਗਰੀਬ ਹੈ ਜੀ, ਜਿਵੇਂ ਉਹਨੂੰ ਦਵਾਈ ਦਵਾਣੀ, ਕੋਈ ਕਿਸੇ ਦੇ ਘਰਾਂ ਰਾਸ਼ਨ ਮੁੱਕ ਰਿਹਾ ਜੀ ਤਾਂ ਰਾਸ਼ਨ ਦਿਓ ਜੀ। ਤੇ ਬਾਕੀ ਜਿਵੇਂ ਕਿਸੇ ਤੇ ਮੱਚੋ ਨਾ ਜੀ ਆਪ ਤੋਂ ਬੜਾ ਜੇ ਵੀ ਉਹਦੀ ਹੋ ਸਕੇ ਤਾਂ ਹੈਲਪ ਕਰੋ ਜੀ। ਹਾਂਜੀ। ਗੁਰੂ ਜੀ ਸਾਡੇ ਵਿੱਚ ਨਹੀਂ ਹੈਗੇ ਇਸ ਸਮੇਂ, ਉਹਨਾਂ ਦੇ ਜਾਣ ਨਾਲ ਸਾਡੇ ਸਮਾਜ ਤੇ ਕੋਈ ਅਸਰ ਹੋਇਆ? ਬਹੁਤ ਮਾੜਾ ਜੀ, ਬਹੁਤ ਮਾੜਾ ਹੋਇਆ ਜੀ ਅਸਰ ਤਾਂ। ਜਿਹੜੇ ਨਵੇਂ ਜੀ ਜੁੜ ਰਹੇ ਤੇ ਸਮਾਂ ਉਹਨਾਂ ਨੂੰ ਵੀ ਕਈ ਵਾਰੀ ਕੋਈ ਹੋਰ ਆਪਦੇ ਕਣੀ ਗਲਤ ਕੁਛ ਕਹਿ ਕੇ ਹੀ ਆਪਦੇ ਨਾਲ ਲਾ ਲੈਂਦਾ। ਬਾਕੀ ਉਹ ਜਾ ਕੇ ਪਤਾ ਲੱਗਦਾ ਵੀ ਕੀ ਸਹੀ ਹੈ ਕੀ ਗਲਤ ਹੈ ਜੀ। ਤੁਸੀਂ ਇੱਕ ਵਾਰੀ ਜਾ ਕੇ ਦੇਖੋ ਜੀ ਉੱਥੇ। ਸਮਾਜ ਨੂੰ ਗੁਰੂ ਜੀ ਦੀ ਕੋਈ ਲੋੜ ਹੈਗੀ ਆ? ਹਾਂਜੀ, ਬਹੁਤ ਜ਼ਿਆਦਾ ਜੀ। ਜਿਹੜੇ ਛੋਟੇ ਛੋਟੇ ਬੱਚੇ ਨੇ ਜੀ ਦੇਖੋ ਨਸ਼ੇ 'ਚ ਪੈ ਗਏ ਜੀ, ਮਾਂ ਬਾਪਾਂ ਦੇ ਨਹੀਂ ਆਖੇ ਲੱਗਦੇ ਜੀ। ਬਾਕੀ ਉੱਥੇ ਐਂ ਵੀ ਨਹੀਂ ਇਕੱਲਾ ਰੱਬ ਦਾ ਨਾਂ, ਹੋਰ ਵੀ ਬਹੁਤ ਜ਼ਿਆਦਾ ਨੌਲੇਜ ਦਿੱਤੀ ਜਾਂਦੀ ਹੈ। ਗੁਰੂ ਜੀ ਬਹੁਤ ਜ਼ਿਆਦਾ ਨੌਲੇਜ ਦਿੰਦੇ ਨੇ। ਤੁਹਾਡੇ ਘਰ ਪਰਿਵਾਰ ਦੇ ਵਿੱਚ ਕੋਈ ਬਦਲਾਅ ਆਇਆ ਡੇਰੇ ਸੱਚੇ ਸੌਦੇ ਨਾਲ ਜੁੜਨ ਤੋਂ ਬਾਅਦ? ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਕੀ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਇਆ? ਸਾਡੀ ਜ਼ਿੰਦਗੀ 'ਚ ਐਂ ਬਦਲਾਅ ਆਇਆ ਜੀ। ਅਸੀਂ ਛੋਟੇ ਜਿਹੇ ਜ਼ਿਮੀਂਦਾਰ ਹਾਂ ਜੀ, ਬਹੁਤ ਛੇਤੀ ਛੇਤੀ ਤਰੱਕੀ ਕਰੀ ਜੀ। ਅਸੀਂ ਰੱਬ ਦਾ ਨਾਂ ਲੈ ਕੇ, ਮਾਲਕ ਦਾ ਨਾਂ ਲੈ ਕੇ ਹਰੇਕ ਕੰਮ ਨੂੰ ਹੱਥ ਪਾਉਂਦੇ ਹਾਂ ਜੀ। ਜਿਹੜੇ ਕੰਮ ਨੂੰ ਹੱਥ ਪਾਉਂਦੇ ਹਾਂ ਜੀ ਉਹੀ ਕੰਮ ਬਣਦਾ ਜੀ ਸਾਡਾ। ਹਾਂਜੀ। ਜਿਹੜੀ ਤੁਸੀਂ ਤਰੱਕੀ ਦੀ ਗੱਲ ਕਰ ਰਹੇ ਹੋ ਵੀ ਤੁਸੀਂ ਛੋਟੇ ਜ਼ਿਮੀਂਦਾਰਾਂ ਦੇ ਵਿੱਚ ਆਉਂਦੇ ਹੋ, ਕਿਹੜੀਆਂ ਉਹ ਚੀਜ਼ਾਂ ਤੁਸੀਂ ਗੁਰੂ ਜੀ ਵੱਲੋਂ ਮੰਨ ਕੇ ਜਿਹੜੀਆਂ ਉਹ ਕਰੀਆਂ ਤਾਂ ਕਿ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ਹਾਲੀ ਆਈ? ਖੁਸ਼ਹਾਲੀ ਹੈ ਵੀ ਅਸੀਂ ਠੇਕੇ ਤੇ ਜ਼ਮੀਨ ਲੈਂਦੇ ਹਾਂ, ਆਪਦੀ ਦਾ ਪੈਲੀ ਸਾਡੇ ਥੋੜੀ ਜੀ ਹੈ। ਸਾਨੇ ਬਹੁਤ ਤਰੱਕੀ ਕਰੀ, ਮਕਾਨ ਬਣਾਇਆ ਆਪਦਾ। ਦੇਖੋ ਬੱਚੇ ਪੜ੍ਹਦੇ ਨੇ DAV ਸਕੂਲ 'ਚ, ਕਿੰਨਾ ਖਰਚਾ ਹੁੰਦਾ ਹੈ ਬੱਚਿਆਂ ਤੇ। ਬਾਕੀ ਠੇਕਾ ਦੇਖ ਲਓ ਕਿੰਨਾ ਠੇਕਾ ਹੋਇਆ ਪਿਆ, ਠੇਕਾ ਦੇਣਾ ਜਿਵੇਂ। ਬਾਕੀ ਹੋਰ ਜ਼ਮੀਨ ਵੀ ਲੈ ਲਈ ਅਸੀਂ ਮੁੱਲ, ਤੇ ਹੋਰ ਵੀ ਪਲਾਟ ਵੀ ਲਿਆਈ ਬਹੁਤ ਮਹਿੰਗਾ, ਉਹ ਲੈਤਾ। ਬਾਕੀ ਹੋਰ ਸਾਰੇ ਮਾਲਕ ਦੇ ਆਸਰੇ ਨਾਲ ਸੰਦ ਨੇ ਜੀ। ਬਹੁਤ ਕੁਛ ਦਿੱਤਾ ਜੀ ਮਾਲਕ ਨੇ, ਕੀ ਦੱਸੀਏ ਜੀ। ਉਹਦਾ ਸਾਨੂੰ ਪਤਾ ਜਾਂ ਉਹ ਮਾਲਕ ਨੂੰ ਪਤਾ ਕੀ ਦਿੱਤਾ ਮਾਲਕ ਨੇ। ਕੀ ਮਾਲਕ ਨਾਲ ਤੁਹਾਡਾ ਇੰਨਾ ਪ੍ਰੇਮ ਪਿਆਰ ਕਿਉਂ ਹੈ? ਤੁਸੀਂ ਇੰਨੇ ਆਪਣੇ ਜਿਹੜੇ ਤੁਹਾਡੇ ਅੰਦਰ ਜਿਹੜਾ ਉਹਨਾਂ ਦਾ ਪ੍ਰੇਮ ਰਗ ਦੇ ਵਿੱਚ ਕਿਉਂ ਸਮਾਇਆ ਹੋਇਆ? ਇੰਨਾ ਪਿਆਰ ਉਹਨੂੰ ਤੁਸੀਂ ਕਿਉਂ ਕਰਦੇ ਹੋ? ਅਸੀਂ ਜੀ ਪਿਤਾ ਜੀ ਤਾਂ ਇੰਨਾ ਪਿਆਰ ਕਰਦੇ ਹਾਂ, ਇੰਨਾ ਸ਼ਾਇਦ ਆਪਦੇ ਮਾਂ ਬਾਪਾਂ ਨੂੰ ਵੀ ਨਹੀਂ ਕਰਦੇ ਹੋਵਾਂਗੇ, ਆਪਦੇ ਬੱਚਿਆਂ ਨੂੰ ਵੀ ਨਹੀਂ ਇੰਨਾ ਅਸੀਂ ਪਿਆਰ ਕਰਦੇ ਜਿੰਨਾ ਪਿਤਾ ਜੀ ਨੂੰ ਕਰਦੇ ਹਾਂ। ਕਿਉਂ ਕਰਦੇ ਹੋ? ਕਿਉਂਕਿ ਪਿਤਾ ਜੀ ਨੇ ਜੋ ਗੱਲ ਮਨ ਸੋਚਦੇ ਆਪਾਂ ਉਹੀ ਪੂਰੀ ਹੋ ਜਾਂਦੀ ਹੈ ਸਾਡੀ। ਜਾ ਕੇ ਦੇਖ ਲਓ, ਚਾਹੇ ਸਾਡੇ ਘਰੇ ਜਾ ਕੇ ਤੁਸੀਂ, ਜੋ ਸੋਚਿਆ ਹੀ ਪੂਰਾ ਹੋ ਗਿਆ। ਸਾਡਾ ਤਾਂ ਸਾਡਾ, ਸਾਡੇ ਰਿਸ਼ਤੇਦਾਰ ਵੀ ਤਾਰਤੇ ਜੀ ਮਾਲਕ ਨੇ। ਇਹ ਉਹ ਸੱਚਾਈਆਂ ਨੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਆਪਣੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਗੁਰੂ ਜੀ ਦੀ ਵੱਲੋਂ ਜਿਹੜੀ ਸਿੱਖਿਆ ਮਿਲੀ ਹੋਈ ਹੈ ਵੀ ਦਸਾਂ ਨਹੁੰ ਦੀ ਕਿਰਤ ਕਮਾਈ ਕਰਕੇ, ਸਖਤ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਹੇ ਨੇ ਤੇ ਨਾਲ ਹੀ ਜਿਹੜਾ ਤਰੱਕੀਆਂ ਹਾਸਲ ਕਰ ਰਹੇ ਨੇ। ਸੋ ਭੈਣੇ, ਤੁਸੀਂ ਸਾਨੂੰ ਟਾਈਮ ਦਿੱਤਾ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ ਬਈ। ਇਹ ਸੀਗੇ ਬਲਜੀਤ ਭੈਣ ਜਿਨ੍ਹਾਂ ਨੇ ਸਾਨੂੰ ਆਪਣੇ ਸਹਾਇਕ ਧੰਦੇ ਅਪਣਾਏ ਹੋਏ ਨੇ। ਖੇਤੀ ਜਿਹੜੀ ਹੈ ਉਹ ਆਧੁਨਿਕ ਤਰੀਕੇ ਦੇ ਨਾਲ ਜਿਹੜੀ ਕਰ ਰਹੇ ਨੇ ਤੇ ਆਪਣਾ ਜਿਹੜਾ ਸਮਾਜ ਦੇ ਵਿੱਚ ਵਧੀਆ ਅੱਛਾ ਨਾਮ ਬਣਾ ਚੁੱਕੇ ਨੇ। ਇਹ ਸਾਰੀ ਇਹਨਾਂ ਦੇ ਭੈਣ ਦਾ ਕਹਿਣਾ ਵੀ ਇਹ ਜਿਹੜੀ ਸਾਰੀ ਦੇਣ ਹੈ ਇਹ ਗੁਰੂ ਜੀ ਦੀ ਦੇਣ ਹੈ, ਕਿਉਂਕਿ ਗੁਰੂ ਜੀ ਦੀ ਜਿਹੜੀ ਸਿੱਖਿਆ ਹੈ ਉਹਦੇ ਅਨੁਸਾਰ ਆਪਣਾ ਜਿਹੜਾ ਜੀਵਨ ਇਹ ਬਤੀਤ ਕਰ ਰਹੇ ਨੇ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ ਦਾ ਇਫੈਕਟ। ਮੈਂ ਸੁਖਵਿੰਦਰ ਕੋਟਲੀ, ਬਾਈ ਮੱਖਣ ਸ਼ਰਮਾ ਦੇ ਨਾਲ। ਧੰਨਵਾਦ।